स्वागत है किसान वीरो तुहाडा अपने यूट्यूब चैनल ढिल्लो डेयरी फार्म बरनाला दे विच। जिहड़े किसान वीर अपने इस चैनल पर पहली बार वीडियो देख रहे हैं उन्हां नूं रिक्वेस्ट है कि अपने यूट्यूब चैनल नूं सबसक्राइब कर लियो ते नाल लग्या बैल आइकॉन का बटन जरूर प्रेस कर लियो तां जो अपनी हर नवीं आने वाली वीडियो का नोटिफिकेशन सब तो पहला तुहानूं मिल सके। सो किसी भी वीर ने इदां दी ऐड करवाउणी होवे तां तुसीं मेरे नाल कनैक्ट कर सकते हो। मेरा मोबाइल नंबर है 8427-19817। सो वीरो अज्ज दी वीडियो विच आपां तुहानूं 6 मझां सून वाली गबणा सारियां बैठी इन्हें देख के बुरी वह भी पूछो लंडी पूरी चंगे कदकार के बाकी दो बैड़ा सून वाली पलून तो एक ब्लैक कलर के जर्सी अंग साई वाली अटैचमेंट तो आप 8 नाग सूँ दिखाने गए जो बकाऊ आ गए दो बैड़ा तो बाकी 6 मझा गई अगे कर दें भी गलबात कि पिंड है तो की रटे रहा इन्हें सत श्रीकाल भाई। हाँ जी भरे नाम एड्रैस बोल दे जी मोबाइल नंबर बोल दे अपना 98725-48727। हाँ जी भी पहले नंबर से आप झोटी देखते पे हाँ यह कि सूबा सुनती है जी तो दिन किन्ने ले जूगी हले सुबह एक हफ्ता सून च है बाकी तो बाकी थान लेवा देखो सोना तो स्वेरिंग वगैरह थोड़ी थोड़ी आनी शुरू हो चुकी है तो थान बहुत कम का लगे तेने फिर दुद्ध पहले ने कि चो है जो खरीदी आप 14-15 लीटर दुद्ध चो है ना तो इस बार आप मन के चले भी पादू 16 लीटर के आसपास झोटी दूसरा सूबा सुनती है बाकी पेट पुट की बनतर देखो बाकी मेन चीज आप देखो बरीकियां पतने ये चमड़ी से भी बरीकियां दिखाई दें पूरे दुद्ध वाली झोटी आ जावा खड़े 7 दिन है सून पेंडिंग है बाकी थान लेवा देखो ठंड लेवे डिजाइन वगैरह बहुत चंगा उच्चे लंबे कद काट हाइट बहुत बड़ी है तो बाकी सिंग मूँह मत्था देख सकते हो पूरी स्कीन झोटिया तो चारू वगैरह पूरी फुल आ जावा तो दूसरा सूआ हूँ हैगी है सून की 7 दिन है लेंदी है सिर नेट तो तुम थाना वाना देख सकते हो सोहना थाना वाना पूरा निखण वा बै बिथी तो गैप से लगे हुआ तो बाकी थान भी सोहना तो फिर मुल वगैरह की है चंगी थान वगैरह बहुत चंगा गैप वाला मुठी वाला थान लगे जमा देख सकते भी तोड़ के दिखा दी अपने सिर पेट पुट की बनतर देख सकते पूरे उच्चे लंबे कद काड़े बड़ी झोटी है जमा चंगी तो थान वगैरह सोहना लगे हुआ दुद्ध तकरीबन मन के जल्द 14-15 कोई मेहनत नहीं करता इन्हें दो भी आराम थोड़ा सिंग जरूर खुला आ गया तो बाकी बॉडी वेट वगैरह चंगा है तो थाना के 6-6 उंगलों की बिथी लगी हुई है पूरा सोहना तो तकड़ा जोश वाला हवाना है यह भी कुछ एक दिन हजे लेंदी पी जाएगी ये अपनी आ गई दूजे नंबर से सुर अगे पता हूँ 3 नंबर से बुरी झोटी लंबी तो ये मेरे कहड़ा सुबह सुनती है हम ਤੇ ਦਿਨ ਕਿੰਨੇ ਕ ਲੈਂਦੀ ਹੈਗੀ 12 ਦਿਨ ਪਏ ਤੇ ਇਹਨੇ ਪਹਿਲਾਂ ਨੇ ਦੁੱਧ ਕਿੰਨਾ ਕ ਦਿੱਤਾ ਜੀ ਪਹਿਲਾਂ ਨੇ 12 ਦਿਨ ਪਏ ਠੀਕ ਹੈ ਇਸ ਵਾਰ ਮੰਨਿਆ 13 14 ਦੇ ਦੂਗੀ ਹਾਂਜੀ ਹਾਂਜੀ ਠੀਕ ਹੈ ਤੇ ਗੱਬਣ ਵਗੈਰਾ ਪਤਾ ਕਿਹੜੇ ਸਾਂਡ ਹਾਂਜੀ ਟਪਾਲੀ ਹੈ ਜੀ ਇੱਥੇ ਪੂਰਾ ਸਾਂਡ ਉਹ ਤਾਂ ਗੱਬਣ ਠੀਕ ਹੈ ਸਿਰ ਟਪਾਲੀ ਬੂਰਾ ਸਾਂਡ ਇੱਥੇ ਹੈਗਾ ਟਪਾਲੀ ਪੈਂਦਾ 15 16 ਕਿਲੋਮੀਟਰ ਉਸ ਪਿੰਡ ਬੂਰਾ ਸਾਂਡ ਸੀ ਬਹੁਤ ਤਕੜਾ ਮਾਲੀ ਮਹੀਨਾ ਕੋਇਆ ਸੇਲ ਕੀਤਾ ਬੰਦਿਆਂ ਨੇ ਚੰਗੀ ਕੀਮਤ ਸੇਲ ਹੋਇਆ ਜੀ ਪੂਰਾ ਸਨੱਖਾ ਸਾਂਡ ਬੂਰਾ ਉਹ ਤੋਂ ਕ੍ਰਾਸ ਹੋ ਗਿਆ ਬੂਰੀ ਝੋਟੀ ਆ ਮੰਨ ਕੇ ਜਿਹੜੇ ਬੱਚਾ ਤਾਂ ਅੱਗੇ ਤਕਰੀਬਨ ਬੂਰਾ ਹੀ ਪਾਉਗੀ ਕੱਟੀ ਵਗੈਰਾ ਬੂਰੀ ਵੀ ਪਾ ਸਕਦੀ ਹੈ ਤੇ ਬਾਕੀ ਦਿਨ ਵੀਰੇ ਕਿੰਨੇ ਕ ਲੈਂਦੀ ਹਲੇ 12 ਦਿਨ ਵਾਲੇ ਸੂਣ ਚ ਇਹਦੇ ਬਾਕੀ ਇਹਦੇ ਥਾਂ ਲੈਵਾ ਦੇਖੋ ਸੋਹਣਾ ਥਾਂ ਲੈਵਾ ਲੱਗਿਆ ਹੋਇਆ ਪਿਓਰ ਬੂਰੀ ਝੋਟੀ ਜਵਾਬ ਇੱਕ ਪੱਕੇ ਰੰਗ ਦੇ ਵਿੱਚ ਬੂਰੇ ਦੇ ਵਿੱਚ ਇੱਕ ਕੋਈ ਕਾਲੀ ਭੱਫ ਵੀ ਨਹੀਂ ਰੰਗ ਦਿੰਦਾ ਪਿਆ ਵਿੱਚ ਉਹਦੇ ਤੇ ਬਾਕੀ ਸਿੰਗ ਵਗੈਰਾ ਦੇਖੋ ਬਿਲਕੁਲ ਰੰਗ ਸਿੰਗ ਕੁੰਡੀ ਸਿੰਗਾਂ ਦੀ ਝੋਟੀ ਆ ਜਾਵਾਂ ਬੂਰੀ ਝੋਟੀ ਘਰ ਦਾ ਸ਼ਿੰਗਾਰ ਹੁੰਦੀ ਹੈ ਵਧੀਆ ਕਿ ਕੱਟੀ ਵਗੈਰਾ ਵੀ ਚੰਗੀ ਦਿੱਤੀ ਦਾ ਅੱਗੇ ਆਪਣੇ ਬਰੀਡ ਤਿਆਰ ਕਰ ਦੂਗੀ ਘਰੇ ਇਹ 3 ਨੰਬਰ ਤੇ ਬੂਰੀ ਝੋਟੀ ਗੱਬਣ ਸੋ ਫਿਰ ਸਾਰੇ ਪਸ਼ੂ ਜਿਹੜੇ ਆਪਾਂ ਤੁਹਾਨੂੰ ਦਿਖਾਉਣੇ ਅੱਜ ਗੱਬਣ ਹੀ ਆ ਤਕਰੀਬਨ ਸੂਨ ਦੇ ਵਿੱਚ 5-7-10 ਦਿਨ ਇਹਦੇ ਬਿਟਵੀਨ ਸੂਨ ਦੇ ਵਿੱਚ ਬਾਕੀ ਆ ਤੇ ਥਾਨ ਲੈਵਾ ਦੇਖੋ ਇਹਦਾ ਸੋਹਣਾ ਥਾਨ ਲੈਵਾ ਜਮਾਂ ਹਾਂਜੀ ਵੀਰੇ ਅੱਗੇ 4 ਨੰਬਰ ਜਿਹੜੀ ਝੋਟੀ ਦੇਖਦੇ ਆ ਕਿਹੜਾ ਸੋਸ ਹੁੰਦੀ ਹੈ ਤੇ ਇਹ ਦਿਨ ਕਿੰਨੇ ਕ ਲੈਂਦੀ ਪਈ ਆ 4 ਦਿਨ ਬਾਕੀ ਆ ਸੂਨ ਚ ਤੇ ਬਾਕੀ ਥਾਨ ਲੈਵਾ ਦੇਖੋ ਇਹਦਾ ਬਹੁਤ ਹੀ ਸੋਹਣਾ ਥਾਨ ਲੈਵਾਗਾ ਤੇ ਆ ਮਿਲਕ ਮੈਂ ਦੇਖਿਆ ਤਾਂ ਚੰਗੀ ਜਾਂਦੀ ਪਈ ਹੈ ਤੇ ਨੇ ਵੀਰੇ ਦੁੱਧ ਪਹਿਲਾਂ ਨੇ ਕਿੰਨਾ ਕ ਦਿੱਤਾ ਅਜੇ 11 ਕਿਲੋ ਦਿੱਤਾ ਹੈ ਠੀਕ ਹੈ ਮੰਨ ਲਈਏ 12 ਦੇ ਆਸ-ਪਾਸ ਦੇ ਦੂਗੀ 14 ਕਿਲੋ ਦਾ ਚਾਹੀਦਾ ਜੀ ਦੇਵੇ ਦੇ ਹਿਸਾਬ ਨਾਲ ਜੀ ਠੀਕ ਹੈ ਬਾਕੀ ਸਿੰਗ ਮੂੰਹ ਉੱਤੇ ਚੰਗਾਗਾ ਤੇ ਬਾਕੀ ਆ ਦੇਖੋ ਜੀ ਫੋਟੋ ਸਟ੍ਰਕਚਰ ਵਗੈਰਾ ਥਣ ਵਗੈਰਾ ਸੋਹਣੇ ਲੱਗੇ ਆ ਜੀ ਵਧੀਆ ਤੇ ਥੋੜੀ ਸਵੈਲਿੰਗ ਵਗੈਰਾ ਜੀ ਹੋਈ ਲੱਗਦੀ ਹੈ ਇਹਦੇ ਇੱਕ ਪਾਸੇ ਤੇ ਹੁਣ ਇਹ ਸੂਗਾ ਸੁੰਦੀ ਹੈ ਦੂਸਰਾ 4 ਨੰਬਰ ਤੇ ਆ ਗਈ ਇਹ
ਅਤੇ ਬਾਕੀ ਕੱਦ ਕੱਟ ਦੇਖੋ, ਚੰਗੀ ਸਕੀਨ ਝੋਟੀ ਆ, ਸਿੰਘ ਮੂੰਹ ਮੱਥਾ ਸੋਹਣਾ ਲੱਗਿਆ ਹੋਇਆ, ਬਾਕੀ ਵਜਨ ਦਾ ਆਏਗਾ ਜਮਾਂ। ਸੋ ਵੀਰ ਅੱਗੇ ਆਪਾਂ ਤੁਹਾਨੂੰ ਦਿਖਾਉਂਦੇ ਹੈਗੇ ਪੰਜਵੇਂ ਨੰਬਰ 'ਤੇ ਮੱਝ, ਅਤੇ ਥਣ ਲਿਆ ਦੇਖੋ ਇਹਦਾ, ਬਿਲਕੁਲ ਸੂਣ ਹਵਾ ਨਾਲ ਲਾਈ ਬੈਠੀ ਆ ਜਮਾਂ, ਕਿਆ ਬਾਤਾਂ। ਥਣ ਦੇਖੋ ਪਹਿਲਾਂ ਤਾਂ, ਕੈਮਰਾ ਹਟਾਉਣ ਨੂੰ ਦਿਲ ਨਹੀਂ ਕਰਦਾ ਕਿਉਂਕਿ ਸੁਨੱਖਾਪਣ ਬਹੁਤ ਜ਼ਿਆਦਾ। ਅਤੇ ਵੀਰ ਇਹ ਸੂਆ ਕਿਹੜਾ ਸੁਣਦੀ ਆ ਪੰਜਵੇਂ ਨੰਬਰ ਵਾਲੀ? ਦਿਨ ਕਿੰਨੇ ਕੁ ਲੈ ਜੂਗੀ ਇਹ? ਚਾਰ ਪੰਜ ਕੁ ਦਿਨ ਬਾਕੀ। ਹਾਂਜੀ ਵੀਰੇ, ਦੁੱਧ ਕਿੰਨਾ ਕੁ ਪਾਇਆ ਨੇ ਪਹਿਲਾਂ ਨੇ? ਦੁੱਧ ਪਹਿਲਾਂ 13 ਲੀਟਰ ਪਾਇਆ ਜੀ, ਬਹੁਤ ਥੱਲੀ ਵਾਲੇ ਥਾਂ ਆਈ ਆ, ਪਹਿਲੇ ਫਿਰ ਬੰਦਾ ਹਰਿਆਣੇ ਤੋਂ ਲੈ ਕੇ ਆਇਆ। ਠੀਕ ਹੈ, 13 ਲੀਟਰ ਐਤਕੀ ਮੰਨ ਕੇ ਚੱਲੇ, 15 ਕੁ ਦੇ ਦੂੰ ਹਨਾ? 15 ਦੇਣਾ ਚਾਹੀਦਾ ਜੀ, ਵੱਧ ਦੇਣਾ ਚਾਹੀਦਾ। ਸੁਭਰ ਹਵਾਨਾ ਦੇਖੋ ਹਲੇ ਵੀਰੇ, ਦਿਨ ਕਿੰਨੇ ਕੁ ਲੈਂਦੀ ਹੈ? ਦਿਨ 5 ਲੈਂਦੀ। ਸੋ ਦਿਨ 5 ਲੈਂਦੀ ਆ, ਹਵਾਨਾ ਦੇਖ ਸਕਦੇ ਜਮਾਂ, ਕਿਆ ਬਾਤ ਆ। ਬੈਕ ਸਾਈਡ 'ਤੇ ਹਵਾਨਾ ਦਿਖਾਈ ਦਿੰਦਾ ਪਿਆ, ਅੱਗੇ ਨੂੰ ਵੀ, ਪਿੱਛੇ ਨੂੰ ਵੀ, ਦੋਨੇ ਪਾਸੇ ਹਵਾਨੇ ਦਾ ਝੁਕਾ ਇਹਦੇ ਦਾ। ਅਤੇ ਕੋਈ ਇਹ ਨਹੀਂ ਗੱਲ ਕਿ ਅੱਗੇ ਨੂੰ ਗਾੜੀ ਮੂਹਰ ਨੂੰ ਪਛਾੜੀ, ਅਤੇ ਬਾਕੀ ਦੇਖੋ ਸਿੰਘ ਮੂੰਹ ਹੱਥ ਪੂਰਾ ਸੋਹਣਾ ਅਤੇ ਰੰਗ ਸਿੰਘ ਕੁੰਡੀ। ਸਿਰਫ 13 ਲੀਟਰ ਦੁੱਧ ਆਈ ਹੈ ਹਰਿਆਣੇ ਦੇ ਵਿੱਚ, ਕਿਉਂਕਿ ਸਾਹਣ ਵਗੈਰਾ ਆਪਾਂ ਨੂੰ ਪਤਾ ਹੀ ਹੈ, HLDV ਸੀਮਨ ਵਗੈਰਾ ਪਿੰਡਾਂ 'ਚ ਸਾਹਣ ਵੀ ਚੰਗੇ ਛੱਡੇ ਹੋਏ, ਅਤੇ ਬੈਕਗਰਾਊਂਡ ਚੰਗਾ। ਬਾਕੀ ਟੇਲ ਦੇਖੋ, A2Z ਬਲੈਕ ਟੇਲ ਆ ਗਈ, ਅਤੇ ਉੱਥੋਂ ਆਈਏ ਤਾਂ ਸਾਹਣ ਵਗੈਰਾ ਵੀ ਚੰਗੇ ਤੋਂ ਕ੍ਰੋਸ ਹੋਈ ਹੋਊਗੀ, ਅਤੇ ਪੂਰੀ ਚੰਗੀ ਸਕੀਨ ਝੋਟੀ ਹੈਗੀ ਹੈ। 5ਵੇਂ ਨੰਬਰ 'ਤੇ ਲੇਵਾ ਵਗੈਰਾ ਸੋਹਣਾ ਦਿਖਾਉਂਦੀ ਪਈ ਪੂਰਾ ਸਾਫ਼ ਸੁਥਰਾ ਦੁੱਧ, ਇਹਨੂੰ ਕੋਈ ਮਿਹਨਤ ਨਹੀਂ ਕਰਦਾ, 14-15 ਲੀਟਰ ਦੇਣਾ ਚਾਹੀਦਾ ਜਮਾਂ। ਅਤੇ ਬਾਕੀ ਲੇਵਾ ਵਗੈਰਾ ਦੇਖੋ, ਲੇਵਾ ਬਹੁਤ ਚੰਗਾ, ਜਿੱਦੇ ਤਿਆਰ ਹੋ ਗਿਆ ਇੱਕ ਤਰ੍ਹਾਂ ਦੀ, ਕਹਿ ਬਾਤਾਂ ਖੜ੍ਹ ਕੇ ਦੇਖਣ ਵਾਲੀ ਚੀਜ਼ ਹੋਊਗੀ, ਅਤੇ 7 ਕੁ ਦਿਨ ਹੈਗੀ ਹਜੇ ਲੈਂਦੀ। ਹਾਂ ਯਾਰ, 6ਵੇਂ ਨੰਬਰ 'ਤੇ ਝੋਟੀ ਦੇਖਦੇ ਹਾਂ ਪਲੂਣ ਆਪਾਂ, ਇਹ ਪਲੂਣ ਸੁਣੀਆਂ ਨੇ, ਇਹ ਹੁਣ ਦਿਨ ਕਿੰਨੇ ਕੁ ਲੈਂਦੀ ਹੈ? 5 ਦਿਨ ਸੂਣ 'ਚ ਬਾਕੀ ਆ, ਅਤੇ ਇਹ ਤੋਂ ਦੁੱਧ ਕਿੰਨਾ ਕੁ ਹਿਸਾਬ ਲਾ ਸਕਦੇ ਆਪਾਂ? 10-11 ਕਿਲੋ ਦੇ ਦੂਗਾ ਨਾਲ, ਪਰ ਕਿਲੋ ਹਿਸਾਬ ਲਈ 10 ਕੁ ਕਿਲੋ ਕੋਈ ਮੈਨੇ ਵੀ ਨਹੀਂ ਰੱਖਦਾ। ਅਤੇ ਬਾਕੀ ਸਿੰਘ ਮੂੰਹ ਤਾਂ ਦੇਖੋ ਇਹਦਾ, ਅਤੇ ਥੋੜ੍ਹੀ ਵੱਡੀ ਹੋਈ ਬਣੀ ਹੈਗੀ, ਥਣ ਵਗੈਰਾ ਸੋਹਣਾ ਲੱਗਿਆ ਥੱਲੇ ਦੇਖ ਸਕਦਾ, ਥਣ ਮੂੰਹੋਂ ਛਿੱਗੀ ਆ, ਅਤੇ ਪਰ ਥਣ ਜਿਹੜਾ ਥੱਲੇ ਵਿੱਥੀ 'ਤੇ ਲੱਗਿਆ ਹੋਇਆ ਪੂਰਾ, 5-5 ਉਂਗਲ ਵਿੱਥੇ ਥਣ ਲੱਗਿਆ ਹੋਇਆ, ਕਹਿਣ ਵਾਲਾ ਨਹੀਂ ਵਾਕਿਆ ਲੱਗਿਆ ਵੀ ਵਿਆਹ ਦੇਖ ਸਕਦੇ। ਅਤੇ ਬਾਕੀ ਹਵਾਨਾ ਵਗੈਰਾ ਚੰਗਾ ਹੁੰਦੀ ਪਈ, ਹਾਲੇ ਕੁਝ ਕੁ ਦਿਨ ਲੈਂਦੀ ਪਈ ਹੈਗੀ ਇਹ, ਆਹ ਦੇਖ ਸਕਦੇ ਹੋ ਹਵਾਨਾ ਨੇੜੇ ਤੋਂ। ਅਤੇ ਬਾਕੀ ਸੀਲ ਠੰਡੀ ਪੂਰੀ ਫੁੱਲ ਆ ਜਮਾਂ ਦੇਖ ਸਕਦੇ। ਇਹ 6ਵੇਂ ਨੰਬਰ 'ਤੇ ਗੱਬਣ ਪਲੂਣ ਪਹਿਲਾਂ ਸੁਆ ਸੁਣਦੇ, ਦੁੱਧ ਤਕਰੀਬਨ ਦੇ ਦਿਓ ਕਿਉਂਕਿ ਥੋੜ੍ਹੀ ਵੱਡੀ ਹੋਈ ਬਣੀ ਹੈ ਇਹ। ਫਿਰ 7ਵੇਂ ਨੰਬਰ 'ਤੇ ਆਪਾਂ ਬਲੈਕ ਕਲਰ ਦੇ ਵਿੱਚ ਜਰਸੀ ਨਾਲ ਅਤੇ ਸਾਹੀਵਾਲ ਦਾ ਅਟੈਚਮੈਂਟ ਹੈਗਾ ਦੋਨੇ ਚੀਜ਼ਾਂ ਦੇ ਵਿੱਚ, ਇਹ ਵੀਰੇ ਕਿਹੜਾ ਸੁਆ ਸੁਣਦੀ ਹੈ? ਦੂਜਾ ਸੁਆ ਸਾਹੀਵਾਲ ਵੀ ਹੈਗੀ, ਜਰਸੀ ਵੀ ਹੈਗੀ। ਸੁਭਰ ਦੋਨੇ ਚੀਜ਼ਾਂ ਆ ਗਈਆਂ, ਥਣ ਦੇਖ ਸਕਦੇ ਪੂਰਾ ਸੋਹਣਾ ਮੋਟਾ ਥਣ ਲੱਗਿਆ ਹੋਇਆ ਮੁੱਠੀ ਵਾਲਾ। ਅਤੇ ਵੀਰੇ ਦਿਨ ਕਿੰਨੇ ਕੁ ਲੈਂਦੀ ਹਾਲੇ? 8 ਤਰੀਕ ਨੂੰ ਦਿਨ ਪੂਰੇ। ਅਤੇ ਦੁੱਧ ਕਿੰਨਾ ਕੁ ਦੇ ਦੂ ਇਹ? ਮੰਨ ਕੇ ਚੱਲੇ 18-20 ਕੁ ਦੇ ਦੂ ਇਹਨਾਂ ਕੁ, ਠੀਕ ਹੈ। ਬਾਕੀ ਗਰਮੀ ਹਿਸਾਬ ਨਾਲ ਦੇਖੀਏ ਆਪਾਂ, 20 ਕੁ ਕਿਲੋ ਦੇ ਦੂ ਦੁੱਧ। ਅਤੇ ਇਹਦਾ ਮੁੱਲ ਵੀਰੇ? ਠੀਕ ਆ, ਇਹ ਆ ਗਈ ਆਪਣਾ ਦੂਜਾ ਸੋਸ ਹੁੰਦੀ ਹੈ, ਸਾਹੀਵਾਲ ਅਤੇ ਜਰਸੀ ਦਾ ਕ੍ਰੋਸ ਆ ਗਿਆ। ਸੁਭਰੋ ਜਰਸੀ ਆ ਗਈ ਤਾਂ ਠੰਡੀ ਆ ਗਈ, ਸਾਹੀਵਾਲ ਆ ਗਈ ਤਾਂ ਨਾਲ ਇਹਦੇ ਵਿੱਚ ਦੁੱਧ ਵਗੈਰਾ ਦੀ ਪੈਦਾਵਾਰ ਅਤੇ ਫੈਟ ਵਗੈਰਾ ਚੰਗੀ ਵੱਧ ਜਾਂਦੀ ਹੈਗੀ, ਅਤੇ ਬਾਕੀ ਠੰਡੀਆਂ ਨਸਲਾਂ ਜਮਾਂ ਇਹ। ਹਾਂਜੀ ਵੀਰੇ, 8ਵੇਂ ਨੰਬਰ 'ਤੇ ਬੈਠ ਦੇਖਦੇ ਆਪਾਂ ਜਰਸੀ ਰੰਗ 'ਚ, ਅਤੇ ਇਹ ਕਿਹੜਾ ਸੋਸ ਹੁੰਦੀ ਪਲੂਣ, ਹੈ? ਠੀਕ ਆ, ਇਹ ਹੁਣ ਦਿਨ ਕਿੰਨੇ ਕੱਢਦੀ ਪਈ ਵਾਲੀ? 3 ਕੁ ਦਿਨ ਲੈਂਦੀ ਆ। ਬਾਕੀ ਸੁਨੱਖਾ ਪਾਉਣ ਬੈਠ ਤੇ ਬਹੁਤ ਜ਼ਿਆਦਾ ਦੇਖ ਸਕਦੇ, ਫੇਸ ਪਾ ਸੋਹਣਾ ਥਾਣੇ ਵੱਡੀ ਜਾਣ। ਅਤੇ ਦੁੱਧ ਕਿੰਨਾ ਕੁ ਪਾ ਸਕਦੀ ਹੈ? 14-15 ਕੁ ਦੇ ਦੂ, ਕੇਅਰ ਵਗੈਰਾ ਹੋਵੇ ਚੰਗੀ ਵਧੀਆ ਨਾ। ਅਤੇ ਬਾਕੀ ਮੂੰਹੋਂ ਦੇਖੇ ਦੰਦ ਕਿਵੇਂ? ਮੂੰਹੋਂ 4 ਦੰਦਾ, 8ਵੇਂ ਨੰਬਰ 'ਤੇ ਜਰਸੀ ਬੈਠ ਪੈ ਜਾਂਦੀ ਹੈ, ਕਲਰ ਵਗੈਰਾ ਸੋਹਣਾ, ਫੇਸ ਕੁਆਲਿਟੀ ਵਗੈਰਾ 8ਵੇਂ ਨੰਬਰ 'ਤੇ। ਸਰ ਦੇਖ ਸਕਦੇ ਪਿਓ, ਪਿਓਰ ਜਰਸੀ ਬਰੈਡ ਆ ਜਮਾਂ। ਅਤੇ ਬਾਕੀ ਖੜ੍ਹਨੀ ਵਗੈਰਾ ਦੇਖੋ ਜੀ, ਪੂਰੀ ਚੰਗੀ ਘੋੜੀ ਵਰਗੀ ਖੜ੍ਹਨੀ ਪਈ ਆ ਜਮਾਂ, ਲੇਵਾ ਵਗੈਰਾ ਪੂਰਾ ਸਾਫ਼ ਸੁਥਰਾ, ਅਤੇ ਬਾਡੀ ਵੇਟ ਵੀ ਚੰਗਾ ਇਹਦੇ, ਕੋਈ ਲਿੱਸੀ ਵਗੈਰਾ ਨਿੱਕੀ ਵਗੈਰਾ ਕਿਸੇ ਪਾਸਿਓਂ ਨਹੀਂ, ਅਤੇ ਰੰਗ ਬਹੁਤ ਪਿਆਰਾ ਬਰਾਊਨ ਜਿਹੇ ਕਲਰ 'ਚ ਪੈ ਜਾਂਦੀ ਆ ਜਮਾਂ, ਦੇਖੋ ਫੇਸ ਕੁਆਲਿਟੀ ਵਗੈਰਾ। ਅਤੇ ਬਾਕੀ ਫਾਰਾਂ ਦੇ ਵਿੱਚੋਂ ਖੁੱਲ੍ਹੀ ਫਿਰਦੀ ਆ ਜੀ ਵੀਰ, ਕਹਿੰਦੇ ਤਾਂ ਕਰਕੇ ਥੋੜ੍ਹਾ ਮੋਹਰੀ ਦੀ ਔਲਜੀ ਕਰਦੇ, ਬਾਕੀ ਹੁਣ ਠੰਡੀ ਵਗੈਰਾ ਪੂਰੀ ਫੁੱਲ ਆ। ਸੋ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਆਪਾਂ 8 ਨਾਗ ਦਿਖਾ ਚੁੱਕੇ ਹਾਂ, 8 ਨਾਗ ਹੈਗੇ ਫੋਰ ਸੇਲ, ਸਾਰੇ ਨਾਗ ਗੱਬਣਾ, 6 ਮੱਝਾਂ ਅਤੇ 2 ਬੈੜਾਂ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ, ਨਾਮ ਗੁਰਮਿੰਦਰ ਸਿੰਘ, 9875248427। ਕਿਸੇ ਵੀਰ ਦੇ ਕੋਈ ਵੀ ਨਾਗ ਪਸੰਦ ਹੋਵੇ ਤਾਂ ਦਿੱਤੇ ਗਏ ਨੰਬਰਾਂ 'ਤੇ ਕੰਟੈਕਟ ਕਰਕੇ ਖਰੀਦਦਾਰੀ ਕਰ ਸਕਦੇ ਹੋ। ਸੋ ਬਣੇ ਰਹੇ ਆਪਣੇ ਯੂਟਿਊਬ ਚੈਨਲ 'ਤੇ ਲੋਡੇਰੀ ਫਾਰਮ ਬਰਨਾਲਾ ਦੇ ਨਾਲ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲ ਤੋਂ ਧੰਨਵਾਦ, ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ ਵੀਡੀਓ ਦੇ ਨਾਲ।